اللهم كل وليك الحجة من الحسن العسكري عليه السلام. في كل ساعة وليا وحافظا وقائدا دليلا وعين احتاط اسكن هو الزكاة ومن وتمتعه فيها طويلا. يا فارق البحور كما فارقت آل بئر لموسى يا ولينا حديد لداود عليه السلام. اللهم فل لنا ما انت والو ولا تفعل بنا ما نحن والو. اللهم يا مقلب القلوب ثبت قلوبنا على دينك بحكم المظلوم. يا مولتي يا فاطمة أغيثني حق صاحب الأسر والزمان أدركني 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 بحق معصومة بنت الحسين عليه السلام. مالك الله عظيم عبادت اپنی بارگاہ وچ قبول فرما. بانیان دی سیو محنت قبول و منظور فرما. میرے بادشاہ حسین دے تمام مداخانہ دی نوکری بمائے میں حقیر دے مخدوم ہے کونین دی بارائج عباد شمار فرما. جتنے عزدار ہے بیٹھن جو بیمار ان شفا عطا فرما. جو بے اولاد ان اولاد نرین عطا فرما. مالک اللہ بے رزق مومنین دے رزق رسد عطا فرما. لکھا کروڑا دی حکا دعا ساڑھے بارویں آقا امام زمانہ دے جلد زوب فرما. اسا کو نگارہ کو زیارت امام زمانہ تو مشرف فرما. اپنے اپنے حاجات اور دعا مندی قبولیت واسطے مل کے باواز بلند صلوات عظیم مجمع عظیم عزدار تشریف فرما. کوشش کرو سارے عزدار رل کے صلوات ایک پڑھو بلند آواز نال پڑھو. نعرہ تکبیر نعرہ تکبیر نعرہ رسالت نعرہ رسالت نعرہ حیدری یک زبان کل ایمان نعرہ حیدری. جزاکم اللہ مجلس آزادی مقبولیت واسطے مل کے باواز بلند صلوات. آغاز مجلس باب الحوائج شہزاد علی اصغر کی عظمت تو کرنا چاہا. اس مجلس سے جتنے بے اولاد بات بھی بیٹھے آج خصوصاً باب الحوائج کو لپنے ایک شعر پڑھنا ہے بادشاہ دی فضیلت دا. جڑے بندے کو اللہ زبان عطا کیتی آل محمد دے ذکر وچ بولن واسطے او جوان بزرگ سر چویا ہے شہزاد علی اصغر دی عظمت دا ایک شعر پڑھدا. میں پیادا پانی پلا رہا تھا میں اصغر کے نام پر. اگلے پچھلے عزدار رل کے تائید کرائے. پانی پلا رہا تھا میں اصغر کے نام پر جنت میری سبیل کے پیالے میں آ گئی. سبحان اللہ سبحان اللہ. بسم اللہ بھائی بسم اللہ جی. پانی پلا رہا تھا میں اصغر کے نام پر جنت میری سبیل کے پیالے میں آ گئی. چلو ایک فضیلت کی سطر ہور چا سنو. ایک جملہ مسائل تے پڑھنے. اٹھاری رجب حسین بادشاہ جڑے ویلے ٹرن لگے نا میں فضیلت دی سطر پڑھن لگا. بادشاہ ٹرن لگا مدینے دے لوگ سامنے آ کے آدے بادشاہ حسین کدے جا رہے ہیں. شبیر فرمائے دے دین بچاون دین بچاون. ایک بندہ کے بعد کیا دے بادشاہ سمجھ چاہ دے تو ساتھ دین بچاون جا رہے ہیں.
ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਸ ਮਾਸੂਮ ਸ਼ਹਿਜ਼ਾਦੇ ਨੂੰ ਨਾਲ ਕਿਉਂ ਲੈ ਕੇ ਜਾ ਰਹੇ ਹੋ? ਸੱਚ ਵੇ ਇਹ ਥਾਈ ਮੇਰੇ ਹਿੱਸੇ ਦੀ ਹੋ ਸਕਦਾ ਨੌਕਰੀ ਮੁਕੰਮਲ ਹੋ ਜਾਵੇ, ਇਹ ਜਿਵੇਂ ਹੱਥ ਤੇ ਹੀ ਨਾ ਸ਼ਹਿਜ਼ਾਦੇ ਲਈ ਸਕਦਾ। ਉਸ ਬੰਦੇ ਸਵਾਲ ਕੀਤਾ ਕਿ ਇਸ ਬੇਟੇ ਨੂੰ, ਇਸ ਮਾਸੂਮ ਨੂੰ ਲੈ ਕੇ ਕਿਉਂ ਜਾ ਰਹੇ? ਇਹਨੇ ਬਾਬੇ ਦੇ ਪਾਸੇ ਦੇਖ ਕੇ ਬਾਬਾ ਪਹਿਲੇ ਸਵਾਲ ਦਾ ਜਵਾਬ ਤੁਸਾਂ ਦਿੱਤਾ ਹੈ, ਇਸ ਸਵਾਲ ਦਾ ਜਵਾਬ ਮੈਂ ਦੇਣਾ। ਗੱਲ ਅਗਰ ਸਮਝ ਚਾਹੀ ਤਾਂ ਮੁਸੱਲੇ ਤੇ ਦੁਆ ਮੈਂ ਨਿਕਲ ਸਕ। ਪਹਿਲੇ ਸਵਾਲ ਦਾ ਜਵਾਬ ਤੁਸਾਂ ਦਿੱਤਾ ਹੈ, ਇਸ ਸਵਾਲ ਦਾ ਜਵਾਬ ਮੈਂ ਦੇਣਾ। ਬਾਦਸ਼ਾਹ ਪੁੱਤਰ ਨੂੰ ਹੱਥ ਤੇ ਬੁਲੰਦ ਕੀਤਾ, ਸ਼ਹਿਜ਼ਾਦਾ ਤੂੰ ਆਪ ਜਵਾਬ ਦੇ। ਮਦਮੇ ਉਹ ਬੋਲ ਕੇ ਬਾਪ ਕੇ ਹੱਥੋਂ ਪੇ ਕਹਾ ਅਸਗਰ ਨੇ, ਮੇਰੇ ਬਾਬਾ ਤੋ ਚਲੇ ਦੀਨ ਬਚਾਨੇ ਕੇ ਲਿਏ, ਹਮ ਤੋ ਸ਼ਬੀਰ ਬਚਾਨੇ ਕੇ ਲਿਏ। ਸੁਭਾਨ, ਸਾਰੇ ਬੋਲੋ ਹੈਦਰੀ। ਸੁਭਾਨ, ਮੇਰੇ ਬਾਬਾ ਤੋ ਚਲੇ ਦੀਨ ਬਚਾਨੇ ਕੇ ਲਿਏ, ਹਮ ਤੋ ਸ਼ਬੀਰ ਬਚਾਨੇ। ਚਲੋ ਚਾਰ ਸਤਰਾ ਬਾਦਸ਼ਾਹ ਮੈਂ ਹੋਰ ਹੀ ਪੜਦਾ ਜੀ, ਜਿਹੜਾ ਬੰਦਾ ਹੁਣ ਤੱਕ ਨਹੀਂ ਬੋਲਿਆ ਉਹਨਾਂ ਵਾਸਤੇ ਚਾਰ ਸਤਰਾ ਮੈਂ ਪਿਆਦਾ। ਅਕੇਲਾ ਦੀਨ ਕੋ ਅਸਗਰ ਸੰਭਾਲ ਸਕਦਾ ਹੈ, ਅਕੇਲਾ ਦੀਨ ਕੋ। ਕੋਸ਼ਿਸ਼ ਕੀਤੀ ਕਰੋ ਐਸੇ ਮਜ਼ੂਆਤ ਤੇ ਜਦੋਂ ਬੰਦਾ ਬੋਲਦਾ ਹੈ ਨਾ, ਫਿਰ ਜਿਹੜਾ ਮਿਹਨਤ ਕਰਦੇ ਜ਼ਾਕਰ ਹੁੰਦੇ ਦਿਲ ਕਰਦੇ ਮੈਂ ਮਜ਼ੀਦ ਮਿਹਨਤ, ਕਿਉਂਕਿ ਅਜ਼ਾਦ ਤਾਇਦ ਕਰਨ ਹੌਸਲਾ ਵਰਤੇ, ਮਿਹਨਤ ਕਰਨ ਨੂੰ ਦਿਲ ਕਰਦੇ। ਅੱਜ ਮੈਂ ਤੁਹਾਨੂੰ ਮੁਕੰਮਲ ਸ਼ਹਿਜ਼ਾਦੇ ਲਈ ਅਸਗਰ ਸੁਣਾ ਰਿਹਾ। ਅਕੇਲਾ ਦੀਨ ਕੋ ਅਸਗਰ ਸੰਭਾਲ ਸਕਤਾ ਹੈ, ਔਰ ਬਦਮਿਓ ਅਲੀ ਕੀ ਮਿਸਲ ਕੇ ਮੁਸ਼ਕਲ ਕੋ ਟਾਲ ਸਕਤਾ ਹੈ। ਜ਼ਿੰਦਗੀ ਹੋਨੇ ਭਾਈ, ਸਦਕੇ ਜਾਵਾਂ, ਸਦਕੇ ਜਾਵਾਂ ਜੀ, ਜ਼ਿੰਦਗੀ ਹੋਨੇ। ਅਕੇਲਾ ਦੀਨ ਕੋ ਬਿਸਮਿਲ੍ਲਾ ਸਿੰਘ ਅਸਗਰ ਸੰਭਾਲ ਸਕਤਾ ਹੈ, ਅਲੀ ਕੀ ਮਿਸਲ ਯੇ ਮੁਸ਼ਕਲ ਕੋ ਟਾਲ ਸਕਤਾ ਹੈ। ਸਖਾਵਤੋਂ ਕੇ ਸਮੰਦਰ ਹੈ ਇਨਕੇ ਕਦਮੋਂ ਮੇਂ, ਯੇ ਕਮ ਸਿਨੀ ਮੇਂ ਜ਼ਮਾਨੇ ਕੋ ਪਾਲ ਸਕਤਾ ਹੈ। ਹੋਵਨ ਲਾਇਕ ਉਡਾਰੀ ਮਮਨੋ ਹੋਗਾ
ਇੱਕ ਵੈਣ ਕਰਕੇ ਮੈਂ ਬਜ਼ੁਰਗਾਂ ਦੇ ਹਵਾਲੇ ਕਰਾਂ ਮਾਤਮੀ ਉਹ ਕਿਸਮਤ ਨਾਲ ਜ਼ਹਰਾ ਦੀ ਨੋਹ ਬਣੀ ਮਾਲਕ ਦੋ ਮੋਤੀ ਅਤਾ ਕੀਤੇ ਇੱਕ ਪੁੱਤਰ ਇੱਕ ਧੀਏ ਲਾ ਸਮਝੇ ਜਿਹੜਾ ਮਾਤਮ ਕਰਨਾ ਮੈਂ ਵੱਧ ਪਿਆ ਦਾ ਮੁਕੰਦਰਾਂ ਨਾਲ ਕਿਸਮਤ ਨਾਲ ਬਤੂਲ ਦੀ ਨੋਹ ਬਣੀ ਮਾਲਕ ਦੋ ਮੋਤੀ ਅਤਾ ਕੀਤੇ ਇੱਕ ਪੁੱਤਰ ਇੱਕ ਧੀਏ ਜਿਹਨਾਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਰੋਣਾ ਗੱਲ ਸਮਝੇ ਪੁੱਤਰ ਦਾ ਇਹ ਮੁਕੱਦਰ ਇੱਕ ਡੀਏ ਤਰੇ ਵਾਰ ਕੁੱਠਾ ਹੈ ਮੈਂ ਕੁਰਬਾਨ ਸੈਯਦ ਜਿਤਨੇ ਬੈਠੋ ਮਾਫੀ ਦੇ ਗਏ ਵੱਧ ਪਿਆ ਦਾ ਪੁੱਤਰ ਦਾ ਇਹ ਮੁਕੱਦਰ ਇੱਕ ਡੀਏ ਤਰੇ ਵਾਰੀ ਕੁੱਠਾ ਹੈ ਸੈਯਦ ਮਾਫੀ ਦੇ ਗਏ ਢੀ ਦਾ ਇਹ ਮੁਕੱਦਰ ਕਰਬਲਾ ਤੋਂ ਲੈ ਕੇ ਸ਼ਾਮ ਤਾਈ ਜਿੱਥਾ ਸ਼ਮਰ ਦਾ ਦਿਲ ਲਾਇਆ ਤਮਾਚੇ ਮੈਂ ਕੁਰਬਾਨ ਵੇ ਬੜੀ ਬੜੀ ਕੁਰਲਾ ਕੇ ਰੋਣਾ ਚਾਹੀਦਾ ਹੈ ਮਜਬੂਰ ਛੁੜਾ ਨਹੀਂ ਸਕਦਾ ਬਾਬਾ ਜੀ ਮੈਂ ਕਰਾਚੀ ਇੱਕ ਮਜਲਿਸ ਵਾਰ ਪੜ੍ਹੀ ਸਟ੍ਰੀਟ ਟਾਊਨ ਵਿੱਚ ਮੇਰੇ ਤੋਂ ਪਹਿਲੇ ਕਰਾਚੀ ਦੇ ਇੱਕ ਆਲਮੇ ਮਨਜ਼ੂਰ ਸੋਲੰਕੀ ਸਰ ਉਹ ਪੜ੍ਹਦੇ ਪੈਣ ਉਹਨਾਂ ਸਿੰਧੀ ਚ ਇੱਕ ਲਫ਼ਜ਼ ਆਖੇ ਮਜਮਾ ਬੇਤਹਾਸ਼ਾ ਮਾਤਮ ਕਰਨ ਲੱਗ ਗਏ ਮੈਂ ਪਿੱਛੇ ਬੈਠਾ ਮੈਂ ਕਦੇ ਮੈਂ ਤਿਆਰ ਰੱਖਿਆ ਮੈਂ ਕਿ ਕਿਬਲਾ ਤੁਸੀਂ ਸਿੰਧੀ ਚ ਕੋਈ ਜੁਮਲਾ ਆਖੇ ਤੇ ਮਜਮਾ ਮਾਤਮ ਪਿਆ ਕਰਿਆ ਤੇ ਮੈਨੂੰ ਸਮਝ ਨਹੀਂ ਆਈ ਮਿਹਰਬਾਨੀ ਫਰਮਾਓ ਥੋੜ੍ਹੀ ਜਿਹੀ ਵਜ਼ਾਹਤ ਫਰਮਾਓ ਮੈਂ ਸਰੇ ਕੀ ਦੱਸੋ ਤੁਸੀਂ ਕੀ ਆਖੇ ਉਹਨੂੰ ਪਿੱਛਾ ਮੱਲੇ ਉਹਨਾਂ ਕਿ ਬੇਟਾ ਤੂੰ ਪੰਜਾਬ ਤੋਂ ਆਏ ਮੈਂ ਇਹਨਾਂ ਸਿੰਧੀ ਲੋਕਾਂ ਨੂੰ ਆਖਿਆ ਇਸ ਸਿੰਧੀ ਜ਼ੁਬਾਨ ਵਿੱਚ ਜੋ ਫਲ ਦੋ ਕਿਸਮ ਦੇ ਬਹੁਤ ਮਿੱਠੇ ਆਉਂਦੇ ਨੇ ਗੱਲ ਸਮਝਿਆ ਤੂੰ ਮਾਤਮ ਕਰਕੇ ਰੋਸੇ ਫਲ ਦੋ ਕਿਸਮ ਦੇ ਬਹੁਤ ਮਿੱਠੇ ਆਉਂਦੇ ਨੇ ਮੈਂ ਕਿਹਾ ਸਹੀ ਕਿਹੜੇ ਉਹਨਾਂ ਕਿ ਜਿਹੜਾ ਦਰਖਤ ਨਾਲ ਆਉਂਦੇ ਨਾ ਉਹ ਜਿਤਨਾ ਪੱਕਾ ਹੋਵੇ ਉਤਨਾ ਮਿੱਠਾ ਆਉਂਦਾ ਹੈ ਜਿਹੜਾ ਛੋਲੀਏ ਚ ਆਉਂਦੇ ਹੋ ਜਿਤਨਾ ਕੱਚਾ ਹੋਵੇ ਉਤਨਾ ਮਿੱਠਾ ਆਉਂਦੇ ਕੋਸ਼ਿਸ਼ ਕਰੋ ਮੈਂ ਬਿਸਮਿਲਲਾ ਕਰਾ ਬਾਬੇ ਵਾਹ ਯਾਰ ਬੜੀ ਕਬੂਲੀ ਆਣੀ ਮੇਰੇ ਈਮਾਨ ਨੂੰ ਕੰਮ ਪਿਆ ਦੇ ਜੋ ਆ ਗਈ ਇਸ ਗੱਦੀ ਅੰਮਾ ਬੁਖਾਰ ਕੇ ਲੈਣ ਵਾਸਤੇ ਸਾਰੇ ਅਜ਼ਨਾਰ ਨਾਲ ਕਿ ਬੁਖਾਰ ਦੇ ਵੇ ਹੱਥ ਪਾ ਰਾ ਮੈਂ ਬਿਸਮਿਲਲਾ ਕਰਾ ਉਹਨਾਂ ਫਰਮਾਇਆ ਜਿਹੜਾ ਦਰਖਤ ਨਾਲ ਹੋਵੇ ਉਹ ਜਿਤਨਾ ਪੱਕਾ ਹੋਵੇ ਉਤਨਾ ਮਿੱਠਾ ਹੋਵੇ ਪਾਦਮੀ ਉਹ ਜਿਹੜੇ ਝੋਲੀ ਵਿੱਚ ਹੋਵੇ ਉਹ ਜਿਤਨਾ ਕੱਚਾ ਹੋਵੇ ਉਤਨਾ ਮਿੱਠਾ ਹੋਵੇ ਇਹ ਮਿੰਬਰ ਹੁਸੈਨ ਦੇ ਮੈਂ ਹੱਥ ਰੱਖੀ ਖੜਾ ਇੱਕ ਲਫ਼ਜ਼ ਮੇਰੇ ਦਿਲ ਬਣ ਗਿਆ ਮੈਂ ਤੁਹਾਨੂੰ ਸੁਣਾਵਾਂ ਕਹਿ ਬਾਦ ਸੱਤ ਪੁੱਤਰ ਹੋ ਮੈਂ ਨਸਾ ਮਾਵਾਂ ਕੋ ਝੋਲੀਆਂ ਲੱਭਣ ਪਿਆ ਰਹੁੰਦੇ ਮੈਂ ਝੋਲੀ ਜਾ ਕੇ ਦੁਆ ਪੇ ਕਰਦਾ ਸ਼ਾਲਾ ਕਹਿ ਬਾਦ ਝੋਲੀ ਵਾਲਾ ਪੁੱਤਰ ਨਾ ਮਰੇ ਖੁਦਾ ਨਾ ਕਰੇ ਅਗਰ ਮਰ ਜਾਵੇ ਨਾ ਤਾਂ ਪੁੱਤਰ ਦੇ ਖਿਡੌਣੇ ਚਾਹ ਪਾ ਦੀ ਪੁੱਤਰ ਦੇ ਝੋਲੇ ਚਾਹ ਪਾ ਦੀ ਛੋਟੀ ਜਿਹੀ ਗੱਠ ਮਾਰੀ ਹੋਈ ਹੈ ਬੀਬੀ ਆਦੀ ਮੈਂ ਗੱਠ ਖੋਲੀਏ ਤਾਂ ਸੋਨਾ ਚਾਂਦੀ ਕੋਈ ਨਾ ਅਸਗਰ ਦੇ ਪੀਂਗੇ ਦੀਆਂ ਸੜੀਆਂ ਹੋਈਆਂ ਲੱਕੜੀਆਂ ਜਿਹੜੀ ਅੱਧ ਰਾਤ ਦੇ ਵੇਲੇ ਉਹ ਟੁੱਟ ਕੇ ਆਦੀ ਮੈਂ ਆਲਰੇਡੀ ਠੰਡ ਦਾ ਵੇਲਾ ਠੀਕ ਹੈ ਕਰਬਲਾ ਦੇ ਮੈਦਾਨ ਵਿੱਚ ਛੋੜ ਦਿੱਤੀ ਸਾਰੀ ਬਾਤ ਕਰਬਲਾ ਦੇ ਮੈਦਾਨ ਵਿੱਚ 70 ਲਾਸ਼ਾਂ ਦੇ ਦਰਮਿਆਨ ਖੜੋ ਕੇ ਤੇ ਸੱਜਾ ਹੱਥ ਅਕਬਰ ਦਾ ਬਾਬਾ ਸਾਹਿਬ ਤੇ ਰੱਖ ਸਾਹਮਣੇ ਅਕਬਰ ਦੀ ਲਾਸ਼ ਉੱਥੇ ਕਾਸਮ ਦੇ ਟੁਕੜੇ ਉੱਥੇ ਕਾਜ਼ੀ ਦੇ ਬਾਜ਼ੂ
70 ਲਾਸ਼ਾਂ ਦੇ ਦਰਮਿਆਨ ਖੜੋ ਕੇ ਪਿਆ ਦੇ ਹੁਣ ਮੈਂ ਗਰੀਬ ਹਾਂ ਜਿਹੜੇ ਸਾਡੇ ਔਲਾਦ ਬੰਦੇ ਬੈਠੇ ਹੋਈ ਆ ਲਫ਼ ਸਮਝਾਏ ਤੇ ਨਾਲ ਆਖਿਆ ਤਾਂ ਮੈਂ ਗਰੀਬ ਜਿਵੇਂ ਕਹਿੰਦੇ ਪੀਂਗੇ ਸੁੱਤਾ ਹੋਇਆ ਹੀ ਨਾ ਇਰਕਾ ਦਾ ਸਾਰਾ ਗਿਰ ਕੇ ਉੱਠਿਆ ਆਪਦੇ ਬਾਬਾ ਜਿਨ੍ਹਾਂ ਦੇ ਪੁੱਤਰ ਜੀਤੇ ਹੋ ਮੈਨੂੰ ਪਿਓ ਗਰੀਬ ਨਹੀਂ ਸੁਣਾਉਂਦੇ ਜਿਵੇਂ ਪਾਣੀ ਤੋਂ ਬਾਹਰ ਆਵੇ ਤਾਂ ਮੱਛੀ ਦੀ ਹਾਲਤ ਹੁੰਦੀ ਹੈ ਕਰਬਲਾ ਦੇ ਮੈਦਾਨ ਵਿੱਚ ਰਬਾਬ ਦੇ ਚੰਦ ਦੀ ਹੀ ਹਾਲਤ ਹੈ ਮੈਂ ਤਾਂ ਕੋਈ ਹਾਲਤ ਦੱਸਣਾ ਵਾਜਮੀ ਉਹਨਾਂ ਆਪਣੀ ਕਿਤਾਬ ਵਿੱਚ ਲਿਖਿਆ ਆ ਦਿਨ ਜਦੋਂ ਮੱਛੀ ਨੂੰ ਪਾਣੀ ਤੋਂ ਬਾਹਰ ਕੱਢੋ ਨਾ ਪਹਿਲੇ ਉਹ ਤੜਫਦੀ ਹੈ ਜਦੋਂ ਤੜਫਣ ਦੀ ਤਾਕਤ ਮੁੱਕ ਵੱਜੇ ਬਸ ਕਹਿ ਵੇਲੇ ਸੱਜੇ ਕਹਿ ਵੇਲੇ ਖੱਬੇ ਤੁਸਾਂ ਅੱਖਾਂ ਨਾਲ ਡਿੱਠਾ ਸੀ ਜਦੋਂ ਉਹ ਹੀ ਤਾਕਤ ਮੁੱਕ ਵੱਜੇ ਜਿਹੜੇ ਮਾਧਵੀ ਬੈਠ ਤੁਹਾਡੇ ਦਾ ਹੱਡ ਬਣਦਾ ਬੈਠ ਕਰਨਾ ਸ਼ਾਹ ਜੀ ਜਦਾ ਇਹ ਤਾਕਤ ਮੁੱਕ ਗਈ ਇਸ ਮਤਕੇ ਵੇਲੇ ਸੱਜੇ ਕਰਵਟ ਕਹਿ ਵੇਲੇ ਖੱਬੇ ਕਰਵਟ ਜਿਤਨੇ ਮਜਮੇ ਸੈਦੋ ਤੁਹਾਡੀ ਨੌਕਰਾਣੀ ਦਾ ਪੁੱਤਰ ਆ ਮੈਨੂੰ ਮਾਫੀ ਦਿਓ ਹੈ ਉਹ ਪਹਿਲੇ ਲਿਖਦੇ ਜਦੋਂ ਉਹੀ ਤਾਕਤ ਮੁੱਕੀ ਇਸ ਨਾ ਬਸ ਕਹਿ ਵੇਲੇ ਮੂੰਹ ਖੁਲੈਂਦਾ ਹੀ ਕਹਿ ਵੇਲੇ ਬੰਦ ਕਰੈਂਦਾ ਹੀ ਅਹਿਮਦਪੁਰ ਸਿਆਲ ਮੈਂ ਆਖਰ ਨਸੀਬ ਅਬਾਸ ਦੇ ਜਲਸੇ ਦੇ ਇੱਕ ਆਲਮ ਦੀਨ ਦੀ ਜ਼ੁਬਾਨੀ ਸੁਣਾਈ ਉਹਨਾਂ ਕਿਹਾ ਹਾਲਤ ਇਸ ਤੋਂ ਅੱਗੇ ਟੁਰ ਗਈ ਹੈ ਅਸਲ ਦੀ ਇਹ ਹਾਲਤ ਹੈ ਜੋ ਮੂੰਹ ਖੋਲਿਆ ਤਾਂ ਬੰਦ ਨਾ ਕਰ ਸਕਦਾ ਸਦਕਾ ਜੋ ਬੰਦ ਕਰਿਆ ਤਾਂ ਖੋਲ ਨਹੀਂ ਸਕਦਾ ਮੈਂ ਕੁਰਬਾਨ ਹੋ ਜਾਂ ਭਰਜਾਈ ਦੇ ਨਾਲ ਮੇਰੇ ਪੁੱਤਰ ਦੀ ਹਾਲਤ ਵੇਖ ਦੀ ਅਲੀ ਦੀ ਮੰਜ਼ਰ ਡਿੱਠੇ ਰਬਾਬ ਕਦਮਾਂ ਤੇ ਹੱਥ ਰੱਖੀ ਅਗਰ ਮਿਹਰਬਾਨੀ ਕਰੋ ਇੱਕ ਵਾਰੀ ਬਾਦਸ਼ਾਹ ਕੋ ਆਖੋ ਖੇਮੇ ਆਵੇ ਬੀਬੀ ਆਦੀ ਅੱਛੀ ਅਮਾ ਫਿਜ਼ਾ ਖੇਮੇ ਦੇ ਦਰ ਤੇ ਵੰਜ ਮੇਰੇ ਹੁਸੈਨ ਕੋ ਸਾਡ ਮਾਰ ਫਿਜ਼ਾ ਦਰ ਤੇ ਆ ਕੇ ਹੁਸੈਨ ਮੈਂ ਸਦ ਕਿਉਂ ਵੰਜਾ ਉੱਥੋਂ ਕੜੋ ਕਿਆ ਕਹਿ ਜੀ ਅੰਮਾ ਬੀਬੀ ਆਦੀ ਖੇਮੇ ਆ ਬਹਿਣ ਸੜੇਂਦੀ ਹੈ ਅਕਬਰ ਦਾ ਬਾਬਾ ਜ਼ਖਮੀ ਹਾਲਤ ਵਿੱਚ ਖੇਮੇ ਦੇ ਦਰ ਤੇ ਆਈ ਬੀਬੀ ਆਦੀ ਅੰਦਰ ਲੰਗਾ ਬੀਬੀ ਕਦਮਾਂ ਤੇ ਹੱਥ ਰੱਖੀ ਅਸਗਰ ਦਾ ਬਾਬਾ ਜੀ ਰਬਾਬ ਤ੍ਰੈ ਦੀ ਹੋ ਗਿਆ ਮੇਰਾ ਅਸਗਰ ਦੱਸਿਆ ਮੈਂ ਚਾਹੁੰਦੀ ਹਾਂ ਮੇਰੇ ਪੁੱਤਰ ਕੋ ਪਾਣੀ ਪਿਵਾ ਸ਼ਬੀਰ ਫਰਮਾਨੇ ਦੇਨੀ ਇਜਾਜ਼ਤ ਹਿੰਜੁਲਨਾ ਮੈਦਾਨ ਕਦਮਾਂ ਤੇ ਹੱਥ ਰੱਖਿਆ ਦੀ ਅਰਕੇ ਤੁਹਾਡੇ ਜਿਵੇਂ ਦਿਲ ਲੱਗ ਜ਼ਖਮੀ ਹੁਸੈਨ ਦੋ ਜ਼ਾਨੂ ਵਿੱਚ ਤੇ ਬੈਠੇ ਦੇਖਿਆ ਮੇਰੇ ਪਾਸੇ ਇਹ ਇਸ ਤਰੀਕੇ ਨਾਲ ਚਾਹੇ ਇਹ ਇਚ ਚਾਹ ਕੇ ਟੁਰੇ ਲੱਗਿਆ ਮੈਂ ਬੀਬੀ ਅੱਗੋਂ ਵੱਲ ਹੱਥ ਜੋੜ ਕੇ ਆਦੀ ਹੁਸੈਨ ਤੇਰੇ ਦੁਸ਼ਮਣ ਕਬੀਰ ਨੇ ਜਿਹੜੇ ਰੰਗ ਚਾਹੀ ਬੈਂਦੇ ਨਾ ਇਹ ਕਮੀ ਨੇ ਅਕਸਰ ਬਾਤ ਤੂੰ ਲੁਕਾ ਕੇ ਘਿੰਨਾ ਹੈ ਆ ਮੈਂ ਤਾਂ ਕੋ ਫੌਜੀ ਬਣਾ ਦੇਵਾਂ ਮੈਂ ਸਦਕੇ ਹੋ ਜਾਵਾਂ ਅੱਲਾ ਜਾਣੇ ਸਹੀ ਅੱਲਾ ਦਾ ਕਿਹੜਾ ਖਿਆਲ ਦਿਲ ਨੇ ਚਾਇਆ ਮਾਂ ਦੋ ਚੋਲੇ ਪਵਾਏ ਸਰੂ ਚਾਦਰ ਲਹਾ ਕੇ ਨਿੱਕੀ ਜਿਹੀ ਪੱਟੀ ਫਾੜੀ ਇਸ ਪੁੱਤਰ ਦਾ ਕਮਰ ਬੰਦ ਬਧਾਇਆ
جڑے مادمی بیٹھو تو آنے حصہ دا لفظے میں کو غازی دے کٹو ہے بازو مدی قسم وقت لکی دی پٹی بھار کے ہتھا نال ماں پتر دی تات الحنک ولائیے صدقے ہو جا اور شبیر بادشاہ دے کو لئی مولا اے تو آنا فوجی تیار تھی گئے میدان لے بچ بات شبیر بادشاہ اے اس طریقے نال اے انچ انچ آئے چوتھی قدم تے نہیں گیا نا میں نوچھی کیا یہ صاحب اولاد بندے دی ہائے دم میں زامے نا جنید کیا ہے قضا دا اسی او مات بھی جوان ہو نا میں نوچھی کیا پرت کے لئے چاہے تبی بھی ربا بے سائی سے اللہ دا ہے کہ کاکھی چاہ جو جی کئی کوئی نہیں رہے رو دی کریے شبیر فرمائے دے ماما کچھ ہو لیا لپڑے پہ آ اگر پتر نہ دے دی میں حسین راضیاں تیرے نال وعدے ہی کرنا پہ تے کو فوجے ہی ہٹا دینا تے کو رستے ہی بڑھا دینا پر پتر نو نال لا پے کے وطن تے ٹر جا اوے مات میں جوان ہوں بار رستے قدمہ دے دے کے آ دیا ہے مولا اوتھ میں ناس کر بچ پو سی شبیر فرمائے دے بچے نہ بچے تیرے نصیب دی گل ہے اتنا وعدہ ضرور کرے نا دسا نمبر سیا بی بی آدھی تیرے ایک بردالو چنگا نہیں بات روکا کیوں ہوئی بی بی آدھی ایک کا منت لو میں ماں جی میں چاہی رہ دیو نا اے جی نہ چو شبیر فرمائے دیر کی میں جاوا اس لفظ دی قدر میری پرددار سے یا زادیا ماما بہنہ کرے سن کی میں جاوا بی بی آدھی جی میں سیانی یا ماما پترہ کو چلے شبیر آدھی نزا کی میں جاوا بی بی آدھی تو سچائے نا اے جی نہ چو اے تو سمیں نے اسکر کو آئے تا کر جا آئے تا کر جا آئے تا نصیب دیگا لے بندہ آئے تا کر سکتے ہیں ان چو شبیر فرنا دیر ان چامر دا بکشر اگر کل تیری سمجھ جج آئی نا کل اس دن تک جتے یاد آسیا اتھائیں تیری حال روڑ پو سی بابا جی بی بی فرمایا ان چا شبیر فرنا دیر ان چامر دا بکشر بی بی آتی ایک ارمی دا زور ہے گرمی نظور ہے کربلا دا میدان ہے اے مولا ان چامن نال تو آنے سر بھی چھان میرے اسگر دی موہ تیرا سی بیا ایک بیا مقصد میرا حل ہو ویسی شبیر پر میں نے کیڑا بی بی آدھی ہے تو آنے موہ اسی نہ میدان دے پاسے میں آکھر سخے میں دے در دے بی بی آدھی ہے میں ماں ہاں میں چاندیاں میدان دے میں دیا تائی اسگر میں کوڑے دھرا بے میں پتر کوڑے دیگا الحمدللہ ہو گئی میرے حصے دی عبادت تر یا چار منٹ دے ڈو بیٹھ سو پتر نو چا کے میدان دوائے کمینے لوگ آ جناو ویکھو تے کوئی نصریا ہن قرآن میں لگ دی آندے شبیر آندے حیا کرو نہ تک قرآن دا آخری حرف پتر نو چا کے میدان وچ سیدا دے کوفہ دے شاہ والے ہوں اگر تواڈی نظر اچ کوئی جرم ہے تے میں حسین دے اے تے میرا او پتر ہے جڑا ماں کو ماں ہی نہیں سب اللہ اے کوئی پتر واسطے ہک گھٹ پانی دے چاہی دے اے کمی نہ بول کے دے شبیر پانی آپ پی وڑے ماں معصوم دا کر دے اگر حسین اے اصغر پانی منگے اسا پانی دے سو پتر کو آ دے منگدا ہے پانی او جی لفظ آ کے جڑا ہائی کرنی ہے منگدا ہے پانی اوکھی تاری نال زبان چھڑا کے آدھے تو سا دسو میں اکبر دے کابر تو پانی کی میں منگا مرحبا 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 صدقے ہوا سید آدھا آج ان مانگ جی میں دادی حق منگا ہے آدھے بابا بات میں کوئی حتت بلند کرو شبیر اے اس طریقے لا اسگر دی آواز آدھے کو فتح شاہ مالے ہوں آج تری جڑی ہے میں دساں میں غریب دماغ ہی دسکی ایک گھٹ پانی دا فوج بھگ دڑ مچ گئی لوگ کیا حیا کرو اگر کوئی جرم ہے تو حسین دے اس بچے دا کیڑا جرم ہے بابا جدا شہزادے نے اس کر پانی منگے نا اللہ درجات بلند فرماوے آخر نصیب عباس پر ہوب دے انہوں اردو زبان چ ایک لفظ آکھیا میں تو کو ترجمہ کر کے سنے نا جدا فوج بھگ دڑ مچی ہے نا عمر صاحب کبھی نہ بھج بھی ہے بے شمار رہا اس کے میں چاہے جیتے حرملہ سوٹ رہے آئی شراب دے نشے دوتا ہی اٹھ جانا ہر گیا ایک کمینہ دے میں تجیڑے ویلے دا غازی کو زین تو لہائے
ਮੈਂ ਤਾਂ ਆਰਾਮ ਨਾਲ ਸੁੱਤਾ ਪਿਆ ਜੋ ਅਸਾਂ ਜੰਗ ਜਿੱਤ ਗਏ ਆ ਤੇ ਜੰਗ ਜਿੱਤਣ ਵਾਲਾ ਹਾ ਕੌਣ ਉਮਰ ਸਾਦਾ ਦੇ 6 ਮਹੀਨੇ ਦਾ ਬੱਚਾ ਹੈ ਜਿਹੜਾ ਜਿੱਤੀ ਹੋਈ ਜੰਗ ਹਰਾਂ ਦੇ ਖੜੀ ਜਲਦੀ ਕਰ ਕੋਈ ਤੀਰ ਹੀ ਤਾਂ ਚਾਹ ਆਗਾ ਸਾਹਿਬ ਫਰਮਾਇਆ ਇੱਕ ਮਹੀਨਾ ਦੇ ਮੇਰੇ ਕੋਲ ਤਾਂ ਉਹ ਤੀਰ ਬਚ ਗਏ ਜਿਹੜਾ ਜੰਗਾਂ 'ਚ ਘੋੜਾ ਗੁਮਾਰਾ ਰਹਿੰਦਾ ਹੈ ਅੱਲਾ ਜਾਣੇ ਚੱਲ ਬੰਦੇ ਕਿਉਂ ਸ਼ਰਮਾ ਕੇ ਵਿੱਚ ਰੋਂਦੇ ਹੋ ਤੀਰ ਤਾਂ ਉਹ ਬਚ ਗਏ ਜਿਹੜਾ ਜੰਗਾਂ 'ਚ ਘੋੜਾ ਗੁਮਾਰਾ ਰਹਿੰਦਾ ਹੈ ਕਮੀਨਾ ਦੇ ਉਹ ਤੀਰ ਚਾਹ ਇਸ ਤੀਰ ਚਾਹੇ ਟਿੱਬੇ ਨਾਲ ਗੋਡੀਆਂ ਲਾਈਏ ਰਵਨਾਲ ਲੋਗੋ ਇਸ ਤੀਰ ਮਾਰਨ ਦਾ ਇਰਾਦਾ ਕੀਤਾ ਹੈ ਖੇਮੇ ਦੇ ਦਰਦ ਸੱਕੀ ਮਾਂ ਦੇ ਦੀ ਖੜੀ ਆਈ ਜਿਤਨੇ ਬੰਦੇ ਬੈਣ ਕਰਕੇ ਰੋਂਦੇ ਪਰ ਅਕਲ ਮਾਰ ਕੇ ਆਦੀ ਅਸਗਰਾ ਮੈਂ ਤੀਰ ਅੰਦਾਲ ਪਿਓ ਦੀ ਧੀਆ ਆਵਾਜ਼ਾਂ ਦੇ ਜਿਹੜੇ ਰੰਗ ਧਾਰਾ ਮੀ ਤੀਰ ਮਾਰਨਾ ਚਾਹੁੰਦਾ ਦੇਖੋ ਨਹੀਂ ਤੇਰੇ ਬਾਬੇ ਕੋ ਤੀਰ ਲੰਗਸੀ ਉੱਚਾ ਰੁਨੀ ਰੋ ਕੇ ਆਦੀ ਅਗਰ ਤੇਰੇ ਸਿਰ ਤੀਰ ਤੇਰੇ ਪਿਓ ਕੋ ਲੱਗਾ ਮੈਂ ਮਾਂ ਪੂਰੀ ਤਾਕਤ ਲਾਈਏ ਜਦਾ ਮਾਂ ਬਜ ਪਈਏ ਸ਼ਾਦੀ ਉਤਾਰੀਏ ਜਦਾ ਪੇਕਾ ਸਦੂਕਾ ਪੱਥਰ ਦਿਲ ਦਾ ਮਿਲਿਆ ਜਦਾ ਗੋਸ਼ਤ ਦਿਲ ਉਸ ਬੰਦੇ ਦਾ ਹਸੀ ਨੇ ਤੇਰਾ ਸੀ
ਸਥਿਰ ਚਲਾਇਆ ਕਰ ਤਾਲਿਆ ਸਾਹਿਬ ਕਿਤਾਬ ਲਿਖਦੇ ਨੇ ਇਹ ਕੰਧ ਲੈ ਕੇ ਇਹ ਕੰਧ ਆਈ ਨਵਾਬ ਦਾ ਚਰ ਸੁਭਾ ਹੋ ਗਿਆ ਅਗਰ ਨਸੀਬ ਫਰਮਾਇਆ ਧਿਆਨ ਦਾ ਵਜ਼ਨੀ ਧੀਰ ਆਈ ਅਗਰ ਹੁਸੈਨ ਪੁੱਤਰ ਵਡੂਆ ਹੱਥੈ ਮਜ਼ਬੂਤੀ ਨਾਲ ਨਾ ਪਕੜਿਆ ਸ਼ਬੀਰਾ ਦੇ ਨਗਰ ਈ ਰੰਗ ਨਾਲ ਮਾਂ ਕੋਲ ਗਿਰ ਗਈ ਮਾਂ ਮਰ ਵੈਸੀ ਟਿੱਬੇ ਦੀ ਗੈਰ ਦੇ ਨਾਲ ਬਹਿ ਕੇ ਅਸਗਰ ਦਾ ਗੱਲਾ ਸ਼ਬੀਰ ਦਾ ਬਾਜ਼ੂ ਹਿੱਕ ਹੋ ਗਏ ਤੀਰ ਕੱਢਣ ਦੇ ਬਾਅਦ ਪੁੱਤਰ ਦਾ ਮੂੰਹ ਚੁੰਮਿਆ ਸੀ ਹੁਣ ਪੁੱਤਰ ਨੂੰ ਚਾਹੀਦਾ ਹੈ ਰੋਣਾ ਸ਼ੁਰੂ ਸਮਝ ਚਾਹੇ ਮੁਸੱਲੇ ਤੇ ਰੋਸੇ ਅੱਲਾ ਗਵਾਏ ਹੱਥ ਵਧਾ ਕੇ ਆਂਦੀ ਆ ਅਸਗਰ